ਮੇਰੇ ਵੱਲੋਂ ਜੀ ਆਇਆਂ ਨੂੰ। ਹੁਣ ਜਿਹੜਾ ਲੁੱਕ ਮੈਂ ਕਰਨ ਜਾ ਰਹੀ ਹਾਂ ਮੇਰੇ ਦਿਲ ਦੇ ਬਹੁਤ ਕਰੀਬ ਹੈ। ਇਸ ਲੁੱਕ ਦਾ ਨਾਂ ਹੈ ਬੰਬ ਮੁਟਿਆਰਾਂ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਕੁੜੀ ਜੱਚਦੀ ਏ ਅੱਜ ਦਾ ਲੁੱਕ ਜਿਹੜਾ ਮੈਂ ਕਰਨ ਜਾ ਰਹੀ ਹਾਂ ਉਹ ਹੈਗਾ ਕੱਟ ਪੀਸ ਵਾਲਾ। ਮੈਂ ਪਹਿਲੀ ਵਾਰੀ ਇਹ ਲੁੱਕ ਕਰਨ ਜਾ ਰਹੀ ਹਾਂ ਤਾਂ ਮੈਨੂੰ ਇਨਸਪੀਰੇਸ਼ਨ ਜਿਹੜਾ ਮਿਲਿਆ ਉਹ ਹੈਗਾ ਜੈਸਮਿਨ ਸੈਂਡਲਸ ਤੋਂ। ਤੁਸੀਂ ਦੇਖੇ ਹੋਗੇ ਉਹਦੇ 2 ਨਵੇਂ ਗਾਣੇ ਆਏ ਆ, ਬੰਬ ਜੱਟ ਤਾਂ ਪੰਜਾਬੀ ਮੁਟਿਆਰਾਂ। ਇਹ ਦੋਨੋਂ ਗਾਣੇ ਸੁਣ ਕੇ ਮੈਨੂੰ ਇਨਸਪੀਰੇਸ਼ਨ ਮਿਲਿਆ ਕਿ ਮੈਂ ਡਰਾਮੈਟਿਕ ਮੇਕਅਪ ਲਗਾਵਾਂ ਤੇ ਨਾਲੇ ਸਿੰਪਲ ਸੂਟ ਪਾਵਾਂ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਮੈਂ ਸਫੋਰਾ ਤੋਂ ਥੋੜੇ ਜਿਹੇ ਸੈਂਪਲ ਵੀ ਲੈ ਕੇ ਆਈ ਹਾਂ ਤੇ ਇੱਥੇ ਮੈਂ ਲਗਾ ਰਹੀ ਹਾਂ YSL Touche Éclat ਪ੍ਰਾਈਮਰ ਸਾਰੇ ਮੂੰਹ 'ਤੇ। ਦੂਸਰਾ ਸੈਂਪਲ ਜਿਹੜਾ ਮੈਂ ਲੈ ਕੇ ਆਈ ਹਾਂ ਉਹ ਹੈਗਾ ਫਾਊਂਡੇਸ਼ਨ ਵਾਲਾ। ਤੇ ਇਹ ਜਿਹੜੀ ਫਾਊਂਡੇਸ਼ਨ ਆ ਇਹ ਅਰਬਨ ਡਿਕੇ ਤੋਂ ਆ ਤੇ ਇਹਦਾ ਨਾਂ ਹੈਗਾ ਆਲ ਨਾਈਟਰ। ਇਹ ਸ਼ੇਡ ਜਿਹੜਾ ਹੈਗਾ ਇਹ ਹੈਗਾ 6.0। ਕਈਆਂ ਜਣਿਆਂ ਨੇ ਕਿਹਾ ਇਹ ਫਾਊਂਡੇਸ਼ਨ ਬੜੀ ਅੱਛੀ ਆ, ਇਹਦੇ ਨਾਲ ਬੜੀ ਅੱਛੀ ਕਵਰੇਜ ਵੀ ਮਿਲਦੀ ਆ ਤੇ ਨਾਲੇ ਬਲੈਂਡ ਵੀ ਈਜ਼ੀਲੀ ਹੋ ਜਾਂਦੀ ਆ। ਤਾਂ ਵਾਕਈ ਇਹ ਫਾਊਂਡੇਸ਼ਨ ਬੜੀ ਅੱਛੀ ਆ, ਤੁਹਾਨੂੰ ਦਿਸਦਾ ਹੀ ਹੋਗਾ ਬੜੀ ਅੱਛੀ ਕਵਰੇਜ ਵੀ ਮਿਲਦੀ ਆ ਇਹਦੇ ਨਾਲ। ਫਲੌਲੈਸ ਲੁੱਕ ਲਈ ਮੈਂ ਇੱਥੇ ਯੂਜ਼ ਕੀਤਾ ਗਿੱਲਾ ਬਿਊਟੀ ਬਲੈਂਡਰ ਤੇ ਮੈਂ ਸਾਰੀ ਫਾਊਂਡੇਸ਼ਨ ਇਹਦੇ ਨਾਲ ਬਲੈਂਡ ਕੀਤੀ ਆ। ਸਫੋਰਾ ਦੀ ਇਹ ਖਾਸੀਅਤ ਆ ਵੀ ਤੁਸੀਂ ਜਿੰਨੇ ਮਰਜ਼ੀ ਸੈਂਪਲ ਲੈ ਸਕਦੇ ਆ। ਇਹਦੇ ਨਾਲ ਕੀ ਹੁੰਦਾ, ਲੈਣ ਤੋਂ ਪਹਿਲੇ ਤੁਸੀਂ ਪ੍ਰੋਡਕਟ ਨੂੰ ਟਰਾਈ ਕਰ ਸਕਦੇ ਆ। ਇਹ ਵਾਲਾ ਸੈਂਪਲ ਹੈਗਾ ਬੈਨੀਫਿਟ ਤੋਂ ਤੇ ਇਹ ਹੈਗਾ ਹੂਲਾ ਬ੍ਰੌਂਜ਼ਰ। ਤਾਂ ਮੈਂ ਇਹ ਲਗਾ ਰਹੀ ਹਾਂ ਜਿੱਥੇ ਜਿੱਥੇ ਮੈਂ ਕੌਂਟੂਰ ਕਰਦੀ ਹੁੰਦੀ ਹਾਂ। ਤਾਂ ਮੈਨੂੰ ਇਹ ਪ੍ਰੋਡਕਟ ਜ਼ਿਆਦਾ ਪਸੰਦ ਨਹੀਂ ਆ, ਮੈਂ ਪ੍ਰੈਫਰ ਕਰਦੀ ਹਾਂ ਵੀ ਉਹ ਮੇਬਲੀਨ ਫਿਟ ਮੀ ਫਾਊਂਡੇਸ਼ਨ ਸਟਿਕ ਯੂਜ਼ ਕਰਾਂ। ਹਾਈਲਾਈਟ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਨਾਰਜ਼ ਕੰਸੀਲਰ ਤੇ ਇਹਦਾ ਸ਼ੇਡ ਹੈਗਾ ਕਸਟਰਡ। ਤੇ ਮੈਨੂੰ ਇਹ ਕੰਸੀਲਰ ਬਹੁਤ ਪਸੰਦ ਆ। ਮੈਨੂੰ ਪਤਾ ਨਹੀਂ ਵੀ ਜੇ ਤੁਸੀਂ ਵੀ ਟਰਾਈ ਕੀਤਾ ਹੋਊਗਾ, ਪਰ ਇਹ ਡੈਫੀਨਿਟਲੀ ਮੇਰਾ ਫੇਵਰੇਟ ਪ੍ਰੋਡਕਟ ਆ। ਹੁਣ ਇਹ ਮੈਂ ਪ੍ਰੋਡਕਟ ਲਗਾਇਆ ਨੱਕ 'ਤੇ, ਥੋੜ੍ਹਾ ਜਿਹਾ ਮੱਥੇ 'ਤੇ, ਅੱਖਾਂ ਦੇ ਥੱਲੇ, ਥੋੜ੍ਹਾ ਜਿਹਾ ਜਿੱਥੇ ਮੈਂ ਕੌਂਟੂਰ ਕੀਤਾ ਸੀ ਉਹਦੇ ਥੱਲੇ, ਥੋੜ੍ਹਾ ਜਿਹਾ ਚਿੰਨ 'ਤੇ ਵੀ ਤੇ ਬੁੱਲਾਂ ਦੇ ਉੱਤੇ। ਮੈਂ ਆਪਣਾ ਕੌਂਟੂਰ ਬਲੈਂਡ ਕੀਤਾ ਫਲੈਟ ਬਰਸ਼ ਦੇ ਨਾਲ ਤੇ ਫਿਰ ਜਿਹੜੇ ਮੈਂ ਹਾਈਲਾਈਟ ਕੀਤਾ ਸੀ ਮੈਂ ਉਹ ਬਲੈਂਡ ਕੀਤਾ ਗਿੱਲੇ ਬਿਊਟੀ ਬਲੈਂਡਰ ਦੇ ਨਾਲ। ਜਦ ਤੱਕ ਮੈਂ ਆਪਣਾ ਕੌਂਟੂਰ ਤਾਂ ਹਾਈਲਾਈਟ ਬਲੈਂਡ ਕਰਕੇ ਆਈ, ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਇਹ ਨਾ ਭੁੱਲਣਾ ਆਪਣੇ ਯਾਰਾਂ ਦੋਸਤਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ। ਤੁਸੀਂ ਉਹਨਾਂ ਨੂੰ ਵੀ ਦਿਖਾਓ ਤੁਸੀਂ ਕੀ ਦੇਖ ਰਹੇ ਹੋ YouTube 'ਤੇ। ਤਾਂ ਤੁਸੀਂ ਇਹ ਨਾ ਭੁੱਲਣਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮੈਂ ਪਹਿਲੀ ਵਾਰੀ ਇਹ ਪ੍ਰੋਡਕਟ ਯੂਜ਼ ਕਰਨ ਜਾ ਰਹੀ ਹਾਂ। ਇਹ ਹੈਗਾ ਲੋਰਾ ਮਰਸੀਏ ਤੋਂ ਤੇ ਇਹ ਹੈਗਾ ਟ੍ਰਾਂਸਲੂਸੈਂਟ ਪਾਊਡਰ। ਤੇ ਮੈਂ ਇਹ ਲਗਾਉਂਗੀ ਜਿੱਥੇ ਜਿੱਥੇ ਮੈਂ ਹਾਈਲਾਈਟ ਕੀਤਾ ਸੀ। ਕੌਂਟੂਰ ਲਈ ਮੈਂ ਇਸਤੇਮਾਲ ਕੀਤੀ ਆ ਆਨਾਸਤਾਸੀਆ ਬੈਵਰਲੀ ਹਿਲਸ ਕੌਂਟੂਰ ਕਿਟ। ਤਾਂ ਮੈਂ ਇਹ ਰੰਗ ਲਗਾਇਆ ਆਪਣੀਆਂ ਗੱਲਾਂ 'ਤੇ ਤੇ ਜਿੱਥੇ ਜਿੱਥੇ ਮੈਂ ਕੌਂਟੂਰ ਕੀਤਾ ਸੀ। ਫਿਰ ਮੈਂ ਆਪਣੇ ਗੱਲਾਂ 'ਤੇ ਥੋੜ੍ਹਾ ਜਿਹਾ ਬਲਸ਼ ਲਗਾਇਆ। ਪਰਵੱਟਿਆਂ ਲਈ ਮੈਂ ਲਗਾਇਆ ਆਨਾਸਤਾਸੀਆ ਬੈਵਰਲੀ ਹਿਲਸ ਬਰਾਊਜ਼। ਤੇ ਇਹ ਜਿਹੜਾ ਰੰਗ ਮੈਂ ਯੂਜ਼ ਕਰਨ ਜਾ ਰਹੀ ਹਾਂ ਇਹ ਹੈਗਾ ਸੌਫਟ ਬਰਾਊਨ। ਮੈਂ ਇਹ ਪ੍ਰੋਡਕਟ ਥੋੜ੍ਹਾ ਜਿਹਾ ਲਗਾਇਆ ਆਈਬਰੋ ਦੇ ਅੱਗੇ ਤਾਂ ਥੋੜ੍ਹਾ ਜਿਹਾ ਆਰਚ 'ਤੇ। ਫਿਰ ਮੈਂ ਦੂਸਰੇ ਪਾਸੇ ਨਾਲ ਸਾਰਾ ਪ੍ਰੋਡਕਟ ਬਲੈਂਡ ਕੀਤਾ। ਮੇਰਾ ਆਈਬਰੋ ਕਾਫੀ ਮੋਟੇ ਹੈ ਤੇ ਮੈਨੂੰ ਜ਼ਿਆਦਾ ਪ੍ਰੋਡਕਟ ਯੂਜ਼ ਕਰਨ ਦੀ ਜ਼ਰੂਰਤ ਨਹੀਂ ਹੈ। ਹੁਣ ਸਮਾਂ ਆ ਗਿਆ ਅੱਖਾਂ ਦਾ ਤੇ ਇੱਥੇ ਮੈਂ ਇਸਤੇਮਾਲ ਕਰ ਰਹੀ ਹਾਂ ਆਨਾਸਤਾਸੀਆ ਬੈਵਰਲੀ ਹਿਲਸ ਰੈਨਾਸਾਂਸ ਪੈਲੇਟ। ਪਰਵੱਟਿਆਂ ਦੇ ਥੱਲੇ ਮੈਂ ਇਹ ਵਾਲਾ ਰੰਗ ਯੂਜ਼ ਕਰਨ ਜਾ ਰਹੀ ਹਾਂ ਵਰਮੀਅਰ। ਹੁਣ ਮੈਂ ਕੱਟ ਕ੍ਰੀਜ਼ ਸ਼ੁਰੂ ਕਰਨ ਜਾ ਰਹੀ ਹਾਂ। ਤਾਂ ਪਹਿਲੇ ਮੈਂ ਯੂਜ਼ ਕਰੂੰਗੀ ਲਾਈਟ ਰੰਗ ਤੇ ਫਿਰ ਮੈਂ ਡਾਰਕ ਰੰਗ ਯੂਜ਼ ਕਰੂੰਗੀ। ਤੇ ਇਹ ਜਿਹੜਾ ਮੈਂ ਰੰਗ ਮੈਂ ਯੂਜ਼ ਕਰਨ ਜਾ ਰਹੀ ਹਾਂ ਇਹ ਹੈਗਾ ਗੋਲਡਨ ਓਕਰ। ਤਾਂ ਮੈਂ ਇਹ ਲਗਾਉਂਗੀ ਕ੍ਰੀਜ਼ ਦੇ ਵਿੱਚ ਫਲਫੀ ਬ੍ਰਸ਼ ਦੇ ਨਾਲ। ਫਿਰ ਮੈਂ ਕ੍ਰੀਜ਼ ਨੂੰ ਡਾਰਕ ਕਰਨ ਲਈ ਮੈਂ ਲਗਾਇਆ ਇਹ ਵਾਲਾ ਰੰਗ ਬਰਟ ਔਰੇਂਜ ਕ੍ਰੀਜ਼ ਦੇ ਵਿੱਚ ਇਹ ਸੇਮ ਫਲਫੀ ਬ੍ਰਸ਼ ਦੇ ਨਾਲ ਜਿੱਥੇ ਜਿੱਥੇ ਮੈਂ ਗੋਲਡਨ ਓਕਰ ਰੰਗ ਲਗਾਇਆ ਸੀ।
ਕ੍ਰੀਸ ਦਾ ਰੰਗ ਡਾਰਕ ਕਰਨ ਲਈ ਮੈਂ ਇਹ ਰੰਗ ਲਗਾਇਆ ਰੀਅਲਗਰ ਪੈਨਸਲ ਬ੍ਰਸ਼ ਦੇ ਨਾਲ, ਜਿੱਥੇ ਜਿੱਥੇ ਮੈਂ ਦੂਸਰੇ ਰੰਗ ਲਗਾਏ ਸੀ ਕ੍ਰੀਸ ਦੇ ਵਿੱਚ। ਤੇ ਫਿਰ ਮੈਂ ਫਲਫੀ ਬ੍ਰਸ਼ ਲੈ ਕੇ ਇਹਨਾਂ ਨੂੰ ਬਲੈਂਡ ਕੀਤਾ। ਹੁਣ ਇਹ ਸਟੈਪ ਹੈਗਾ ਕ੍ਰੀਸ ਕੱਟ ਕਰਨ ਵਾਲਾ। ਤੇ ਇੱਥੇ ਮੈਂ ਲਗਾ ਰਹੀ ਹਾਂ ਕੰਸੀਲਰ। ਤੁਸੀਂ ਜਿਹੜਾ ਮਰਜ਼ੀ ਕੰਸੀਲਰ ਲਗਾ ਸਕਦੇ ਆ। ਤੇ ਮੈਂ ਇਹ ਲਗਾ ਰਹੀ ਹਾਂ ਛੋਟੇ ਜਿਹੇ ਫਾਈਨ ਬ੍ਰਸ਼ ਦੇ ਨਾਲ। ਇੱਥੇ ਮੈਂ ਹੌਲੀ ਹੌਲੀ ਕੰਸੀਲਰ ਲਗਾ ਰਹੀ ਹਾਂ ਆਪਣੀਆਂ ਅੱਖਾਂ ਤੇ। ਤਾਂ ਮੈਂ ਇੱਥੇ ਮੇਕ ਸ਼ੋਰ ਕਰ ਰਹੀ ਹਾਂ ਵੀ ਮੈਂ ਕ੍ਰੀਸ ਦੇ ਵਿੱਚ ਨਾ ਲਗਾਵਾਂ ਇਹ ਪ੍ਰੋਡਕਟ। ਜਿੱਥੇ ਜਿੱਥੇ ਮੈਂ ਕੰਸੀਲਰ ਲਗਾਇਆ ਸੀ ਉਹਦੇ ਉੱਤੇ ਮੈਂ ਲਗਾ ਰਹੀ ਹਾਂ ਪ੍ਰੀਮਾਵੇਰਾ ਫਲੈਟ ਬ੍ਰਸ਼ ਦੇ ਨਾਲ। ਆਈਲਾਈਨਰ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਲਾਈਨਰ ਪਲੂਮ ਲੈਨਕੋਮ ਤੋਂ। ਇੱਥੇ ਮੈਂ ਛੋਟੀ ਜਿਹੀ ਵਿੰਗ ਵੀ ਬਣਾਉਂਗੀ। ਤਾਂ ਮੈਂ ਇਹ ਚਾਹੁੰਦੀ ਹਾਂ ਵੀ ਮੈਚ ਹੋਵੇ ਜਿਹੜੀ ਮੈਂ ਕ੍ਰੀਸ ਵੀ ਬਣਾਈ ਆ। ਮੈਂ ਇਸ ਲੁੱਕ ਲਈ ਥੋੜੀ ਜਿਹੀ ਵਿੰਗ ਵੀ ਬਣਾਈ ਆ। ਤਾਂ ਮੈਨੂੰ ਇੱਦਾਂ ਲੱਗਦਾ ਸੀ ਵੀ ਇਹ ਲੁੱਕ ਕੰਪਲੀਟ ਕਰਨ ਲਈ ਵਿੰਗ ਜ਼ਰੂਰੀ ਆ। ਫਿਰ ਮੈਂ ਅੱਖਾਂ ਦੇ ਥੱਲੇ ਫਲੈਟ ਬ੍ਰਸ਼ ਦੇ ਨਾਲ ਰੀਅਲ ਗਰਲ ਲਗਾਇਆ, ਅੱਖਾਂ ਨੂੰ ਹੋਰ ਵੀ ਡਰਾਮੈਟਿਕ ਬਣਾਉਣ ਲਈ। ਮਸਕਾਰਾ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਨਵਾਂ ਪ੍ਰੋਡਕਟ। ਮੈਂ ਪਹਿਲੇ ਇਹ ਕਦੀ ਨਹੀਂ ਯੂਜ਼ ਕੀਤਾ। ਇਹ ਹੈਗਾ ਮੇਬਲਿਨ ਤੋਂ ਤੇ ਇਹਦਾ ਨਾਮ ਹੈਗਾ ਬਿਗ ਆਈਜ਼। ਤੇ ਇਹਦੇ ਦੋਨੋਂ ਪਾਸੇ ਹੈਗਾ ਮਸਕਾਰਾ, ਉਤਲੇ ਲੈਸ਼ਜ਼ ਲਈ ਤੇ ਥੱਲੇ ਵਾਲੇ ਲੈਸ਼ਜ਼ ਲਈ ਵੀ। ਇਸ ਲੁੱਕ ਲਈ ਫਾਲਸੀਜ਼ ਦੀ ਜ਼ਰੂਰਤ ਨਹੀਂ ਹੈ, ਨਹੀਂ ਤਾਂ ਤੁਹਾਡੀ ਸਾਰੀ ਜਿਹੜੀ ਆਈ ਮੇਕਅਪ ਲਗਾਈ ਹੈ ਉਹ ਸਾਰਾ ਕਵਰ ਹੋ ਜਾਣਾ। ਹਾਈਲਾਈਟਰ ਲਈ ਮੈਂ ਯੂਜ਼ ਕੀਤਾ ਅਨਾਸਟਾਸੀਆ ਬੈਵਰਲੀ ਹਿਲਸ ਗਲੋ ਕਿਟ। ਤੇ ਜਿਹੜਾ ਮੈਂ ਰੰਗ ਯੂਜ਼ ਕੀਤਾ ਇਸ ਪੈਲਟ ਚੋਂ ਇਹ ਹੈਗਾ ਬਬਲੀ। ਤਾਂ ਮੈਂ ਇਹ ਲਗਾਇਆ ਫੈਨ ਬ੍ਰਸ਼ ਦੇ ਨਾਲ ਗੱਲਾਂ ਦੇ ਉੱਤੇ, ਨੱਕ ਤੇ ਤੇ ਥੋੜ੍ਹੇ ਜਿਹੇ ਬੁੱਲਾਂ ਦੇ ਉੱਤੇ। ਬੁੱਲਾਂ ਲਈ ਮੈਂ ਚੁਣਿਆ ਸੰਤਰੀ ਜਿਹਾ ਸ਼ੇਡ। ਤਾਂ ਪਹਿਲੇ ਮੈਂ ਲਿਪ ਲਾਈਨਰ ਲਗਾਇਆ, ਫਿਰ ਇਹਦੇ ਉੱਤੇ ਮੈਂ ਲਿਪਸਟਿਕ ਲਗਾਈ ਆ। ਮੈਂ ਕਦੀ ਨਹੀਂ ਸੀ ਸੋਚਿਆ ਵੀ ਇੰਨੇ ਜਣੇ ਮੇਰੇ ਵੀਡੀਓਜ਼ ਨੂੰ ਲਾਈਕ ਕਰਨਗੇ ਤੇ ਮੈਨੂੰ ਇੰਨਾ ਪਿਆਰ ਦੇਣਗੇ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਤੁਸੀਂ ਆਪਣਾ ਪਿਆਰ ਇੱਦਾਂ ਦਿੰਦੇ ਰਹੋ ਤੇ ਆਪਾਂ ਫੇਰ ਮਿਲਦੇ ਹਾਂ।